ਸਤਿ ਸ਼੍ਰੀ ਅਕਾਲ ਮਾਸੀ ਜੀ। ਸਤਿ ਸ੍ਰੀ ਅਕਾਲ ਬੇਟਾ। ਮਾਸੀ ਜੀ ਕੀ ਕਰਦੇ ਪਏ ਹੋ? ਬਸ ਬੇਟਾ ਦੇਸੀ ਜੀ ਦਵਾਈ ਬਣਾਉਂਦੇ ਆ। ਦੇਸੀ ਨੁਸਖਾ ਤਿਆਰ ਕਰਨ ਲੱਗੀ ਹਾਂ ਸੀ? ਜੀ। ਕਿਹੜੀ ਮਰਜ਼ ਦਾ ਨੁਸਖਾ ਤਿਆਰ ਕਰਨ ਲੱਗੀ ਸੀ? ਇਹ ਜੋ ਬੇਟਾ ਖਾਂਸੀ ਹੋ ਜਾਂਦੀ ਹੈ ਨਾ ਅੱਜ ਕੱਲ ਹਾਂਜੀ। ਸਿਆਲ ਚ, ਬਿਲਕੁਲ। ਹਾਂ ਗਲ ਜਿਹਾ ਸੁੱਕਣ ਵਾਲੀ, ਹਾਂਜੀ ਉਹ ਹਾਂਜੀ। ਬਣਾਉਂਦੇ ਆ। ਤੁਸੀਂ ਕਿਹੜਾ ਨੁਸਖਾ ਤਿਆਰ ਕਰ ਰਹੇ ਹੋ? ਇਹ ਤਾਂ ਬੇਟਾ ਬਸ ਛੋਟਾ ਜਿਹਾ ਹੈ, ਕਾਲੀ ਮਿਰਚ ਹੈ, ਹਾਂਜੀ। ਇੱਕ ਮਿਸਰੀ। ਬਸ ਦੋ ਹੀ ਚੀਜ਼ਾਂ ਚਾਹੀਦੀਆਂ? ਨਹੀਂ ਤਿੰਨ ਬੇਟਾ, ਇੱਕ ਥੋੜਾ ਜਿਹਾ ਘਿਓ ਦੇਸੀ। ਦੇਸੀ ਘਿਓ ਵੀ ਚਾਹੀਦਾ। ਹਾਂ। ਇਹ ਤਿੰਨੇ ਚੀਜ਼ਾਂ ਤਾਂ ਸਾਨੂੰ ਘਰੇ ਹੀ ਮਿਲ ਜਾਂਦੀਆਂ ਨੇ। ਇਹ ਇੰਨਾ ਕੁ ਤਾਂ ਨੁਕਸਾ ਘਰ ਹੀ ਕਰ ਲੈਂਦੇ ਆ। ਮਾਸੀ ਜੀ ਕਿੱਦਾਂ ਤਿਆਰ ਕਰਨਾ ਨੁਸਖਾ? ਆਪਣੀ ਕਾਲੀ ਮਿਰਚ ਕੁੱਟਣੀ ਹਾਂਜੀ ਹੈ। ਹਾਂਜੀ। ਮਾਸੀ ਜੀ ਕੁੱਟੀ ਗਈ ਕਾਲੀ ਮਿਰਚ? ਹਾਂ। ਹੁਣ ਆਪਾਂ ਮਸ਼ੀਨ ਨੂੰ ਕੁੱਟਣਾ ਹੈ? ਸਾਰੀ ਪਾ ਦੋ? ਤੇ ਆਪਾਂ ਇਹ ਸਾਰੀ ਪਾਣੀ ਹੈ ਵਿੱਚ? ਤੇ ਆਪਾਂ ਕਾਲੀ ਮਿਰਚਾਂ ਦੇ ਮੁਤਾਬਿਕ ਕਿੰਨੀ ਕੁ ਮਿਸ਼ਰੀ ਲੈਣੀ ਹੈ? ਹਾਂ ਜਿੰਨੇ ਕੁ ਕਾਲੀ ਮਿਰਚਾਂ ਨੇ ਤਾਂ ਕਿ ਮਿਰਚ ਲੈ ਜਾਣੀ ਹੈ। ਮਤਲਬ ਬਰਾਬਰ ਮਾਤਰਾ ਵਿੱਚ ਲੈਣੀ ਹੈ ਆਪਾਂ ਦੋਨੋਂ ਚੀਜ਼ਾਂ। ਹਾਂ। ਤੇ ਘਿਓ ਕਿੰਨਾ ਕੁ ਚਾਹੀਦਾ ਸਾਨੂੰ? ਘਿਓ ਤਾਂ ਬਸ ਚੱਕ ਜਿੰਨੇ ਕਿ ਇਹ ਰਲ ਸੀ। ਮਾਸੀ ਜੀ ਇਹ ਦੋਵੇਂ ਚੀਜ਼ਾਂ ਤਾਂ ਹੋ ਗਈਆਂ, ਹੁਣ ਕੀ ਕਰਨਾ ਹੈ? ਗੋਲੀਆਂ ਬਣਾਉਣੀਆਂ? ਠੀਕ ਹੈ ਜੀ। ਜੀ ਦੋਵੇਂ ਚੀਜ਼ਾਂ ਤਾਂ ਕੁੱਟੀਆਂ ਗਈਆਂ, ਹੁਣ ਆਪਾਂ ਮਿਸ਼ਰੀ ਤੇ ਕਾਲੀ ਮਿਰਚ ਨੂੰ ਰਲਾਉਣ ਲੱਗੇ ਹਾਂ ਘਿਓ ਦੇ ਨਾਲ ਤੇ ਗੋਲੀਆਂ ਵੱਟਣ ਲੱਗੇ ਹਾਂ। ਮਾਸੀ ਜੀ ਇਦਾਂ ਵੱਟਣੀਆਂ ਨੇ ਗੋਲੀਆਂ? ਤੇ ਆਪਾਂ ਕਿਸੇ ਵੀ ਆਕਾਰ 'ਚ ਬਣਾ ਸਕਦੇ ਹਾਂ ਇਹਨਾਂ ਨੂੰ? ਤੇ ਇਹ ਲੈਣੀਆਂ ਕਿੱਦਾਂ ਹੁੰਦੀਆਂ ਨੇ? ਇਹ ਤਾਂ ਹੌਲੀ ਹੌਲੀ ਦੂਸਰੀਆਂ ਹੁੰਦੀਆਂ। ਚੂਸਣੀਆਂ ਹੁੰਦੀਆਂ ਨੇ ਮੂੰਹ 'ਚ ਰੱਖ ਕੇ। ਜਦੋਂ ਵੀ ਸੁੱਕੀ ਖੰਘ ਲੱਗੇ ਸਾਨੂੰ, ਅਸੀਂ ਮੂੰਹ 'ਚ ਰੱਖ ਕੇ ਇਸ ਨੂੰ ਚੂਸ ਲਈਏ ਤਾਂ ਸਾਡੀ ਖੰਘ ਬਿਲਕੁਲ ਠੀਕ ਹੋ ਜਾਏਗੀ। ਬਿਲਕੁਲ ਠੀਕ ਹੈ। ਵਾਹ ਜੀ, ਇਹ ਤਾਂ ਬੜਾ ਹੀ ਆਸਾਨ ਨੁਸਖਾ ਹੈ ਕਿ ਕਾਲੀ ਮਿਰਚਾਂ ਲਓ, ਉਹਨਾਂ ਨੂੰ ਪੀਸ ਲਓ, ਨਾਲ ਆਪਾਂ ਮਿਸ਼ਰੀ ਲਵਾਂਗੇ ਤੇ ਉਸ ਨੂੰ ਵੀ ਪੀਸ ਲਵਾਂਗੇ ਤੇ ਘਿਓ ਰਲਾ ਕੇ ਗੋਲੀਆਂ ਤਿਆਰ ਹੋ ਜਾਣਗੀਆਂ। ਇਸ ਨਾਲ ਸੁੱਕੀ ਖੰਘ ਬਿਲਕੁਲ ਠੀਕ ਹੋ ਜਾਏਗੀ। ਮਾਸੀ ਜੀ ਇੰਨਾ ਵਧੀਆ ਨੁਸਖਾ ਤੁਸੀਂ ਸਾਨੂੰ ਦੱਸਿਆ, ਉਹਦੇ ਲਈ ਬਹੁਤ ਬਹੁਤ ਧੰਨਵਾਦ।